कर में जू जन कर सूजन उधर नहार संत की निंदा नानका बहुर बहुर अवतार संत सर में जू जन पर सतगुरु जी शादी में आजी गुरु खालसा साहब संगे जी कल श्री सुखमी साहब दिया 12 अष्टपदियां हो गई 20 सुखमी साहब हो गई है जिस सतगुरां ने सिमरन का हुक्म ते सिमरन दी महिमा अते जिथे कोई पुरख दा राखा नहीं उथे नाम दी सहायता परमेश्वर दे नाम दी अमोलकता ते वाहिगुरु दे उपकार उस बंदे दे उत्ते उस अगे अरदास करके बखशाण वास्ते फिर परमेश्वर दियां दित्तियां होईयां वस्तुआं नूं उहदे अगे सही सलाम करने करके परमेश्वर की प्रसन्नता हुंदी है। जिहड़ा रोस करदा है उह सब संगत जी अपने आप नूं गवा बैंदा है। जिस दी कृपा नाल सारे पदार्थ मिले है उस चित नूं जोड़ना करो। उहदे संतां दे लखण कहे हन, ब्रह्म ज्ञान दे लखण कहे हन, आप जी ना परस दे पंडित दे वैष्णव दे अते भगवती दे जीवन मुक्त दे लखण दसे हन। उस तो अगे महाराज साहिब सच्चे पातशाह जी ने अनंत प्रकार की सृष्टि कसम कीती है। 11वीं करण कारण परमेश्वर नूं दसिया है। 12वीं जे कोई हंकार करे ਉਹ ਉਹਨੂੰ ਨੀਚਾ ਵੇਖਣਾ ਪੈਂਦਾ ਹੈ। ਜਿਹੜੇ ਗਰੀਬੀ ਧਾਰਦੇ ਹੈ ਉਹ ਆਪਾ ਭਾਰ ਨਿਵਾਰ ਕੇ ਸੁਖੀ ਰਹਿੰਦੇ ਹਨ। ਇਸ ਪ੍ਰਕਾਰ 12 ਅਸ਼ਟਪਦੀਆਂ ਚ ਮਹਾਰਾਜ ਸਾਹਿਬ ਜੀ ਨੇ ਬ੍ਰਹਮ ਗਿਆਨ ਦਾ ਪ੍ਰਕਰਨ ਕਿਹਾ। ਹੁਣ 13ਵੀਂ ਅਸ਼ਟਪਦੀ ਗੁਰੂ ਸਾਹਿਬ ਆਰੰਭ ਕਰਦੇ ਹਨ। ਸਲੋਕ ਸੰਤ ਸਰਨ ਜੋ ਜਨ ਪਰ ਸੰਤ ਜਿਨ੍ਹਾਂ ਸਾਸ ਗਿਲਾਸ ਨਾਲ ਹਰ ਨਾਮਾ ਮਨ ਮੰਤ ਧਨ ਸੋਈ ਨਾਨਕਾ ਪੂਰਨ ਸੋਈ ਸੰਤ ਜੋ ਸਾਸ ਗ੍ਰਾਹ ਜਪਣ ਵਾਲੇ ਹਨ ਜੋ ਸਾਸ ਗ੍ਰਾਹ ਧਿਆ ਮੇਰਾ ਹਰ ਸੋ ਗੁਰਸਿੱਖ ਗੁਰੂ ਮਨ ਭਾਵੈ ਐਸੇ ਸੰਤ ਭਗਤ ਜੋ ਵਾਹਿਗੁਰੂ ਦੇ ਸਿਮਰਨ ਜੁੜੇ ਹੋਏ ਕਿਸੇ ਦਾ ਬੁਰਾ ਨਹੀਂ ਚੁਗਦੇ ਸਭ ਪਰਉਪਕਾਰ ਕਰਨਾ ਚਾਹੁੰਦੇ ਹੈ। ਐਸੇ ਸ਼ਾਂਤ ਆਤਮਿਕ ਪੁਰਖਾਂ ਦੀ ਸ਼ਰਨ ਹੈ ਜਿਹੜਾ ਵੀ ਜਨ ਪੁਰਖ ਪੈ ਜਾਂਦਾ ਹੈ ਸੋ ਪੁਰਖ ਸੰਸਾਰ ਤੋਂ ਉਧਰਨ ਵਾਲਾ ਹੈ ਉਹ ਮੁਕਤ ਹੋ ਜਾਂਦਾ ਸੰਸਾਰ ਤੋਂ। ਜੋ ਸੰਗਤ ਦੀ ਸ਼ਰਨ ਪੈ ਜਾਂਦਾ ਹੈ ਜੋ ਵੀ ਪੁਰਸ਼ ਮਹਾਂਪੁਰਖਾਂ ਸੰਤਾਂ ਪਹਿਲੀਆਂ ਦੀ ਨਿੰਦਿਆ ਕਰਨੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਅਵਤਾਰ ਅਵਤਾਰ ਦੇ ਵਿੱਚ ਆਰ ਬਿਰਤਾ ਵੀ ਕੀ ਪੈਂਦਾ ਰਹੇਗਾ ਅਤੇ ਅਵਤਾਰ ਜਨਮ ਧਾਰਦਾ ਰਹੇਗਾ ਵਾਰ ਵਾਰ ਮੁੜ ਕੇ ਜਨਮਾਂ ਚ ਧਾਰਦਾ ਉਤਰਦਾ ਰਹੇਗਾ। ਕਦੇ ਕਿਸੇ ਜੀਵ ਚ ਉਤਰ ਪਿਆ ਕਦੇ ਕਿਸੇ ਜੀਵ ਚ ਉਤਰ ਪਿਆ ਹਰ ਵਕਤ ਬਿਰਤਾ ਆਰ ਵਾਲਾ ਬਣਿਆ ਰਹੇਗਾ। ਅਵਤਾਰ ਨਾਮ ਬਿਰਤਾ ਦਾ ਹੈ ਬਿਰਤਾ ਵਾਲਾ ਬਣਿਆ ਰਹੇਗਾ ਬਿਰਤਾ ਦਾ ਬੈਰੀ ਨਹੀਂ ਬਣੇਗਾ। ਐਸਾ ਉਤਰਦਾ ਰਹੇਗਾ ਜਨਮ ਧਾਰਦਾ ਰਹੇਗਾ ਬਿਰਤਾ ਦੇ ਮੂੰਹ ਚ ਪਿਆ ਰਹੇਗਾ ਮੁੜ ਮੁੜ ਕੇ ਜਨਮ ਧਾਰਦਾ ਰਹੇਗਾ। ਕਈ ਲੋਕ ਬਨੋਦੀ ਕਹਿੰਦੇ ਮੁੜ ਮੁੜ ਕੇ ਅਵਤਾਰ ਧਾਰੀ ਦਾ ਨਿੰਦਾ ਕਰਨੀ ਚਾਹੀਦੀ ਹੈ। ਸੰਤਾਂ ਦੀ ਇੱਕ ਸ਼ਰਤ ਨੂੰ ਯੋਜਨ ਕਰੇ ਰਹੇ ਨੇੜੇ ਨਾ ਆਵੇ ਇਹੋ ਜਿਹੇ ਲੋਕ ਮਹਾਰਾਜ ਦੇ ਇਸ ਪਰਮਾਤ ਦੀ ਜੋ ਸੁਭਾਵਕ ਹੈ ਇਸ ਚੀਜ਼ ਨੂੰ ਖੰਡਨ ਕਰਨ ਵਾਸਤੇ ਹੀ ਯਤਨ ਕਰਦੇ ਰਹਿੰਦੇ ਹਨ। ਪਰ ਸਾਹਿਬ ਸਿੰਘ ਜੀ ਸੰਤਾਂ ਸੰਗਤ ਯੋਜਨ ਤੋਂ ਵੀ ਜੇ ਪੈ ਜਾਵੇ ਜਿਵੇਂ ਇੱਕ ਪਾਪੀ ਆਦਮੀ ਸੀ ਜਿਹਨੇ 100 ਖੂਨ ਕੀਤਾ ਸੀ ਅਤੇ ਫਿਰ ਸੰਗਤ ਦੇ ਵੱਲ ਨੂੰ ਸਿੱਧਾ ਮੂੰਹ ਕਰਕੇ ਚੱਲਿਆ ਸੀ ਉਸ ਵਕਤ ਸਾਹਿਬ ਸਿੰਘ ਜੀ ਜਿੱਥੇ ਉਹਦੇ ਪ੍ਰਾਣ ਨਿਕਲਦੇ ਰਸਤੇ ਵਿੱਚ ਉਹ 4 ਕੋ ਉੱਥੋਂ ਮਹਾਤਮਾ ਦੀ ਕੁਟੀਆ ਸੀ ਅਤੇ ਜਿੱਥੋਂ ਚੱਲਿਆ ਸੀ ਉਹ ਦੂਰ ਸੀ ਰਸਤਾ ਨੇੜੇ ਹੋਣੇ ਕਰਕੇ ਉਹ ਬਖਸ਼ਿਆ ਗਿਆ ਸੀ। ਇਸ ਕਰਕੇ ਸਾਧ ਸੰਗਤ ਦੀ ਜੋ ਸ਼ਰਨ ਪੈਂਦਾ ਹੈ ਉਹ ਪੁਰਖ ਉਧਰ ਜਾਣ ਵਾਲਾ ਹੈ ਮੁਕਤ ਹੋ ਜਾਂਦਾ ਹੈ। ਸੰਤ ਕੀ ਨਿੰਦਾ ਨਾਨਕਾ ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਸੰਤਾਂ ਭਗਤ ਨਿੰਦਿਆ ਕਰਦੇ ਹਨ ਬਹੁਰ ਬਹੁਰ ਅਵਤਾਰ ਅਵਤਾਰ ਜਨਮ ਧਾਰਦੇ ਰਹਿੰਦੇ ਉਤਰਦੇ ਰਹਿੰਦੇ ਸੰਸਾਰ ਵਿੱਚ ਅਸ਼ਟਪਦੀ ਸੰਤ ਕਾ ਦੁਖਨ ਆਰ ਜਾ ਘਟੈ ਜਿਸ ਵਿੱਚ ਹੋਣ ਸਾਰੇ ਗੁਣੀ ਗੁਣ ਜਿਨ੍ਹਾਂ ਦਾ ਮਹਾਰਾਜ ਨੇ ਕਿਹਾ ਸਗਲ ਗੁਣ ਅਵਗਣ ਨਾ ਕੋਈ ਹੋਰ ਨੀਤਾ ਨੀਤਾ ਜਿਨ੍ਹਾਂ ਚ ਮੇਰੇ ਗੁਣ ਔਗਣ ਹੈ ਹੀ ਨਹੀਂ ਕੋਈ ਨਿਤ ਮਹਾਰਾਜ ਪਿਆਰੇ ਹੋਣ ਐਸੇ ਗੁਣਾਂ ਵਾਲੇ ਪੁਰਖਾਂ ਦੇ ਵਿੱਚ ਔਗਣ ਕੱਢਣੇ ਦੂਸ਼ਣ ਲਾਉਣੇ ਉਹਨਾਂ ਨੂੰ ਅਣਹੋਏ ਉਹਨਾਂ ਦੀ ਗੱਲ ਹਜ਼ੂਰ ਕਹਿੰਦੇ ਹਨ ਜੋ ਸਾਧ ਸੰਗਤ ਵਿੱਚ ਦੂਸ਼ਣ ਕੱਢਦਾ ਹੈ ਆਰ ਜਾ ਘਟੈ ਉਹਦੀ ਉਮਰ ਘੱਟ ਜਾਂਦੀ ਹੈ। ਯੋਗਾ ਅਭਿਆਸ ਕਰਕੇ ਜਿਵੇਂ ਉਮਰ ਵੱਧ ਜਾਂਦੀ ਹੈ ਕਿਉਂ ਸੰਤਾਂ ਦੇ ਦੋਸ਼ੀ ਦੀ ਜਿਹੜੀ ਸਾਹ ਇੰਨੇ ਕਾਹਲੇ ਚੱਲਦੇ ਹੈ
अपनी उम्र भोगन तो पहले कटा लेंदा है। संत का दूषण जमते नहीं छुटे, संतन होए दूषण लाने वाला है ओ जना तो भी छुटकारा करे नहीं पाउंदा है। संत का दूषण सुख सब जाए, प्यारे भी दूषण लाउंदा है ओ सारे सुख चले जाते हैं। ਅਨੇ ਕਿੰਨੇ ਸੁਖਾਂ ਦਾ ਮਾਲਕ ਹੋਵੇ। ਸੰਤ ਕਾ ਦੁੱਖਨ ਨਰਕ ਮਹਿ ਪਾਏ, ਦੁੱਖਾਂ ਚ ਦੋਸ਼ ਕਰਦਾ ਹੈ ਉਹ ਨਰਕ ਵਿਚ ਪਾਇਆ ਜਾਂਦਾ ਹੈ। ਸੰਤ ਕਾ ਮਹਾਂਪੁਰਖੋ ਹੈ ਜੀ ਵਿਚ ਕੋਈ ਦੋਸ਼ ਨਾ ਹੋਵੇ, ਜਿਹੜਾ ਹੋਵੇ ਏਦੀ ਉਹਨੂੰ ਏਦੀ ਕਹਿ ਦੀਏ ਕੋਈ ਦੂਸ਼ਣ ਕੱਢਣ ਨਹੀਂ। ਸੋ ਮਹਾਂਪੁਰਖਾਂ ਚ ਦੂਸ਼ਣ ਲਾਉਣ ਵਾਲਾ ਨਰਕ ਵਿਚ ਪਾਇਆ ਜਾਂਦਾ ਹੈ। ਸੰਤ ਕਾ ਦੁੱਖਨ ਮਤ ਹੋਏ ਮਲੀਨ, ਜੋ ਮਹਾਂਪੁਰਖਾਂ ਚ ਦੂਸ਼ਣ ਲਾਉਣ ਵਾਲਾ ਬੁੱਧ ਜਿਹੜੀ ਹੈ ਉਹ ਅਤਿਅੰਤ ਕਬੁੱਧੀ ਵਾਲੀ ਮਦੀਨ ਅਤਿਅੰਤ ਹੋ ਜਾਂਦੀ ਹੈ ਪਾਪਾਂ ਕਰਕੇ। ਸੰਤ ਕਾ ਦੂਖਨ ਸੋਭਾ ਤੇ ਹੀਨ, ਦੂਸ਼ਣ ਲਾਉਣ ਵਾਲੇ ਦੀ ਵਡਿਆਈ ਨਹੀਂ ਰਹਿੰਦੀ, ਸੋਭਾ ਤੋਂ ਹੀਣਾ ਹੋ ਜਾਂਦਾ ਨਿੰਦਕ। ਸੰਤ ਕੇ ਹਥੇ ਕੋ ਰੱਖੇ ਨਾ ਕੋਈ, ਜੋ ਸੰਤਾਂ ਦਾ ਫਟਕਾਰਿਆ ਮਾਰਿਆ ਹੋਇਆ ਹੈ ਉਹਨੂੰ ਕੋਈ ਵੀ ਰੱਖਣ ਨੂੰ ਸਮਰੱਥ ਨਹੀਂ। ਜਿਸ ਪ੍ਰਕਾਰ ਅਮਰੀਕ ਦਾ ਬੁਰਾ ਚੁੱਕ ਗਿਆ ਸੀ ਦਰਬਾਰ ਸ਼ਾਹ ਰਿਸ਼ੀ ਨੇ ਸਰਾਹ ਦੇਣ ਲੱਗਾ ਸੀ, ਉਸ ਸੁਦਰਸ਼ਨ ਚੱਕਰ ਮਹਾਰਾਜ ਦਾ ਭੇਜਿਆ ਰੱਖਿਆ ਵਾਸਤੇ ਆਇਆ, ਸਾਰਿਆਂ ਦੇਵਤਿਆਂ ਕੋਲੇ ਗਿਆ, ਕਿਸੇ ਨੇ ਵੀ ਰੱਖਿਆ ਸੀ ਦਰਵਾਸ਼ਾ ਦੀ। ਅਖੀਰ ਜਦੋਂ ਅਮਰੀਕ ਦੇ ਪੈਰੀ ਪਿਆ ਤਾਂ ਮਹਾਰਾਜ ਰੱਖਿਆ ਕੀਤੀ ਕਿ ਮਾਰੀ ਦਾ ਅਮਰੀਕ ਛਡਾਇਆ। ਇਸ ਪ੍ਰਕਾਰ ਫਰਮਾਉਂਦੇ ਹਨ, ਸੰਤ ਕੇ ਹੱਥੇ ਕੋ ਰੱਖੇ ਨਾ ਕੋਈ, ਜੋ ਸੰਤਾਂ ਦਾ ਮਾਰਿਆ ਹੈ ਉਹਨੂੰ ਕੋਈ ਰੱਖਣ ਨੂੰ ਸਮਰੱਥ ਨਹੀਂ। ਵਿਸ਼ਨੂੰ ਜੀ ਨੂੰ ਕਿਹਾ ਸੀ ਅਮਰੀਕ ਦੀ ਪੈਰੀ ਪਾਓ ਤਾਂ ਬਚੇਗਾ। ਸੰਤ ਕਾ ਦੂਖਨ ਥਾਨ ਪ੍ਰਸ਼ ਹੋਏ, ਸੰਤਾਂ ਦੇ ਜਿਹੜੇ ਦੂਸ਼ਣ ਕਰਨ ਵਾਲੇ ਉਹਨਾਂ ਦੇ ਜਿੱਥੇ ਜਿਸ ਥਾਂ ਤੇ ਰਹਿੰਦੇ ਹੈ ਉਹ ਥਾਂ ਵੀ ਭ੍ਰਿਸ਼ਟ ਹੋ ਜਾਂਦਾ, ਵਿਗੜ ਜਾਂਦਾ ਉਹ ਥਾਂ ਸੰਤਾਂ ਚ ਦੂਸ਼ਣ ਲਾਉਣ ਵਾਲਿਆਂ ਤੇ। ਉਹਦਾ ਥਾਂ ਅੰਤਰਨ ਵੀ ਭ੍ਰਿਸ਼ਟ ਹੋ ਜਾਂਦਾ ਹੈ, ਉਹਦਾ ਰਿੜਾ ਵੀ ਅਤਿਅੰਤ ਭ੍ਰਿਸ਼ਟ ਹੋ ਜਾਂਦਾ ਜਿਹੜਾ ਸੰਤਾਂ ਚ ਦੂਸ਼ਣ ਲਾਉਣ ਵਾਲਾ ਹੈ। ਸੰਤ ਕਾ ਦੂਖਨ ਥਾਂ ਭ੍ਰਿਸ਼ਟ ਹੋਏ, ਥਾਂ ਜਿਸ ਘਰ ਵਿਚ ਜਨਮ ਧਾਰਿਆ ਉਹ ਘਰ ਵੀ ਅਤੇ ਉਹ ਸਰੀਰ ਵੀ ਭ੍ਰਿਸ਼ਟ ਹੋ ਜਾਂਦਾ ਹੈ। ਸੰਤ ਕਿਰਪਾਲ ਕਿਰਪਾ ਜੇ ਕਰ, ਕਿਰਪਾ ਦੇ ਘਰ ਹਨ ਜੇ ਕਿਰਪਾ ਦ੍ਰਿਸ਼ਟੀ ਕਰ ਦੇਣ। ਨਾਨਕ ਸੰਤ ਸੰਗ ਨਿੰਦਕ ਕੀ ਤਰ੍ਹਾਂ, ਉਹਨੂੰ ਮੁਆਫ਼ ਕਰ ਦੇਣਾ ਉਹਦੀ ਨਿੰਦਿਆ ਨੂੰ, ਤਾਂ ਸੰਤਾਂ ਦੀ ਸੰਗਤ ਕਰਕੇ ਨਿੰਦਕ ਪੁਰਖ ਦੀ ਸਰਦੀ ਜੀ ਕਹਿੰਦੇ ਪਰ ਜਾਂਦਾ ਮੁਕਤ ਹੋ ਜਾਂਦਾ ਹੈ। ਸੰਤ ਕਾ ਦੂਖਨ ਤੇ ਮੁਖ ਭਾਵੇ, ਜਿਹੜਾ ਦੂਸ਼ਣ ਆਉਂਦਾ ਉਹਦਾ ਮੂੰਹ ਪਾਉਂ ਜਾਂਦਾ ਹੈ ਸਾਧ ਸੰਗਤ ਜੀ, ਭੇਦ ਭਾਵ ਨੂੰ ਧਿਆਨ ਧਿਆਨ ਕਰਦਾ ਰਹਿੰਦਾ ਹੈ। ਸੰਤਾਂ ਦੇ ਦੂਸ਼ਣ ਆਉਂਦਾ ਮੂੰਹ ਪਾਉਂ ਜਾਂਦਾ, ਨਕਲੇ ਦੀ ਬਿਮਾਰੀ ਹੋ ਜਾਂਦੀ ਹੈ, ਬੇਮੁਖ ਹੋ ਜਾਂਦਾ, ਮੂੰਹ ਪਾ ਜਾਂਦਾ ਪਰਮੇਸ਼ਵਰ ਤੋਂ। ਸੰਤਨ ਕਾ ਦੁਖਨ ਕਾਗ ਜਿਉਂ ਲਵੇ, ਉਹ ਮੁਖੀ ਪੁਰਖਾਂ ਦੇ ਵਿੱਚੋਂ ਵੱਲੋਂ ਭੌਂ ਕਰਕੇ ਬੇਮੁਖ ਹੋ ਜਾਂਦਾ ਹੈ। ਹਾਂਜੀ, ਸੰਤਨ ਕਾ ਦੁਖਨ ਕਾਗ ਜਿਉਂ ਲਵੇ, ਮਹਾਤਮਾ ਨੂੰ ਦੂਸ਼ਣ ਕਰਨ ਵਾਲਾ ਜਿਵੇਂ ਕਾਂ ਬੋਲਦਾ ਲਉਂ ਲਉਂ ਕਰਦਾ ਰਹਿੰਦਾ ਹੈ, ਤਾਂ ਤਾਂ ਕਰਦਾ ਰਹਿੰਦਾ ਹੈ, ਕਿਉਂ ਬਕਵਾਸ ਹੀ ਕਰਦਾ ਰਹਿੰਦਾ ਪੁਰਖ ਉਹ, ਕਾਂ ਬੋਲਿਆ ਕਿਸੇ ਨੂੰ ਨੀ ਪਾਉਂਦਾ, ਸਭ ਕੋਈ ਇੱਕ ਚੱਕਦਾ ਬੋਲਦਾ ਵੇਖ ਕੇ, ਐਂ ਉਹਦਾ ਬੋਲਣਾ ਕਿਸੇ ਨੂੰ ਚੰਗਾ ਨੀ ਲੱਗਦਾ, ਕਾਂ ਵਾਂਗੂ ਐਵੇਂ ਕੁਰੀਤੀ ਦੀਆਂ ਗੱਲਾਂ ਹੀ ਬੋਲਦਾ ਹੈ। ਸੰਤਨ ਕਾ ਦੂਖਨ ਸਰਪ ਜੋਨ ਪਾਏ, ਜਿਹੜਾ ਦੂਸ਼ਣ ਕਰਨ ਵਾਲਾ ਸੱਪਾਂ ਦੀ ਜੂਨ ਚ ਪਾਇਆ ਜਾਂਦਾ ਹੈ। ਸੱਪ ਜਿਹੜਾ ਹੈ ਕਿਉਂਕਿ ਦੁੱਧ ਪਿਆਈਏ ਫੇਰ ਵੀ ਇਹ ਡਾਂਗੀ ਮਾਰ ਰਿਹਾ ਹੈ ਜਾਂ ਸਵਾਹ ਹੁੰਦਾ ਹੈ। ਸੰਤ ਕਾ ਦੂਖਨ ਤ੍ਰਿਗਤ ਜੋਨ ਕਿਰਮਾ, ਦੂਸ਼ਣ ਕਰਨ ਵਾਲਾ ਕਿਹੜੀਆਂ ਜੂਨਾਂ ਦੀਆਂ ਢਿੱਡ ਘਸਾ ਕੇ ਚੱਲਣ ਵਾਲੀਆਂ, ਉਹਨਾਂ ਤੋਂ ਕੀੜੇ ਆਦਿ ਵੀ ਜੀਵਾਂ ਨੂੰ ਪ੍ਰਾਪਤ ਹੁੰਦਾ ਹੈ। ਸੰਤਨ ਕਾ ਦੂਖਨ ਤ੍ਰਿਸ਼ਨਾ ਮਹਿ ਜਲੈ, ਦੂਸ਼ਣ ਲਾਉਣ ਵਾਲਾ ਤ੍ਰਿਸ਼ਨਾ ਵਾਲੀ ਇੰਨੀ ਭੁੱਖ ਤੇ ਲੱਗਦੀ ਸੜਦਾ ਹੀ ਰਹਿੰਦਾ ਹੈ। ਸੰਤ ਕਾ ਦੂਖਨ ਸਭ ਕੁਸ਼ਲ, ਸੰਤਾਂ ਦੀ ਦੂਸ਼ਣ ਕਰਨ ਵਾਲਾ ਸਾਰਿਆਂ ਦੇ ਨਾਲ ਛਲ ਕਰ ਲੈਂਦਾ, ਕਿਸੇ ਨਾਲ ਭਲਾ ਮਾਣਸ ਹੋ ਕੇ ਨੀ ਵਰਤਦਾ, ਸਭਨਾ ਕਰਕੇ ਛਲਿਆ ਜਾਂਦਾ ਹੈ। ਸੰਤ ਕਾ ਦੂਖਨ ਤੇਜ ਸਭ ਜਾਏ, ਸੰਤਾਂ ਦੀ ਦੂਸ਼ਣ ਲਾਉਣ ਵਾਲੇ ਦਾ ਤੇਜ ਪ੍ਰਤਾਪ ਸਭ ਚਲਿਆ ਜਾਂਦਾ ਹੈ। ਸੰਤ ਕਾ ਦੂਖਨ ਨੀਚ ਨੀਚਾ, ਮਹਾਂਪੁਰਖਾਂ ਨੂੰ ਦੋਸ਼ ਲਾਉਣ ਵਾਲਾ ਨੀਚ ਤੋਂ ਵੀ ਨੀਚ ਹੈ, ਜਿਹੜੇ ਨੀਚ ਕਿਸਾਈ ਆਦਿ ਕਰਮ ਕਰਦੇ ਆ ਪਸ਼ੂਆਂ ਦੇ ਕੱਟਣ ਦਾ, ਉਦੋਂ ਵੀ ਉਹ ਕਸਾਈ ਹੈ, ਨੀਚ ਤੋਂ ਨੀਚ ਹੈ, ਭੈੜਾ ਹੈ। ਸੰਤ ਦੁਖੀ ਕਾ ਥਾਉ ਕੋ ਨਾਹੀ, ਮਹਾਤਮਾ ਦੂਸ਼ਣ ਲਾਉਣ ਵਾਲਾ ਨੂੰ ਨਾ ਲੋਕ ਨਾ ਪਰਲੋਕ ਕੋਈ ਥਾਂ ਨਹੀਂ ਹੈ। ਨਾਨਕ ਸੰਤ ਭਾਵੈ ਤਾਂ ਉਹ ਕੀ ਗਤ ਪਾਏ, ਮਹਾਂਪੁਰਖਾਂ ਨੂੰ ਸਰਬਜੀਤ ਜੀ ਕਹਿੰਦੇ ਭਾਵੇ ਉਹਦਾ ਬਖਸ਼ਣਾ ਚਾਹੁਣ ਤਾਂ ਉਹ ਨਿੰਦਕ ਵੀ ਮੁਕਤੀ ਪਾ ਸਕਦਾ ਹੈ। ਸੰਤ ਕਾ ਨਿੰਦਕ ਮਹਾਂ ਅਤਤਾਈ, ਸੰਤਾਂ ਦੀ ਨਿੰਦਿਆ ਕਰਨ ਵਾਲਾ ਸੰਤਾਂ ਦੀ ਮਹਾਂ ਅਤਤਾਈ, ਅਤਤਾਈ ਉਹਨੂੰ ਸਾਧ ਸੰਗਤ ਜੀ ਕਹਿੰਦੇ ਆ ਜਿਹੜਾ ਅੱਗ ਕਿਸੇ ਨੂੰ ਲਾ ਦੇਵੇ, ਤੇ ਜ਼ਹਿਰ ਦੇ ਦੇਵੇ, ਤੇ ਸ਼ਸਤਰ ਹੀਰੇ ਨੂੰ ਮਾਰ ਦੇਵੇ, ਧਨ ਕਿਸੇ ਦਾ ਚੁਰਾ ਲਵੇ, ਤੇ ਇਸਤਰੀ ਖੋਹ ਲਵੇ ਕਿਸੇ ਦੀ, ਤੇ ਜ਼ਮੀਨ ਖੋਹ ਲਵੇ ਚੁਰਾ ਲਵੇ, ਇਹ ਛੇ ਦੋਸ਼ਾਂ ਵਾਲੇ ਉਹਨਾਂ ਅਤਤਾਈ ਹੈ। ਅਗਨ ਲਾਲ ਦਿਖਦੇ ਵੀ ਸ਼ਸਤਰ ਹੀਰ ਕੋ ਮਾਰ,
ਤਨਦਾਰਾ ਭੂਮੀ ਹਰਾ ਅਪਕਾਈ ਦੋਏ ਚਾਰ। ਇਹ ਸ਼ੇਰ ਜੀ ਦੇ ਦਰਸ਼ਨ ਹੋਣ ਨੂੰ ਅਪਕਾਈ ਕਹੀਦਾ। ਸੰਤਾਂ ਦੀ ਨਿੰਦਿਆ ਕਰਨ ਵਾਲਾ ਉਦੋਂ ਵੀ ਮਹਾਂ ਅਪਕਾਈ ਹੈ, ਉਦੋਂ ਵੀ ਭੈੜਾ ਹੈ। ਸੰਤ ਦਾ ਨਿੰਦਕ ਖਿਣ ਟੇਕਣ ਨਾ ਪਾਈ। ਜੋ ਸੰਤਾਂ ਪੁਰਖਾਂ ਦੀ ਨਿੰਦਿਆ ਕਰਨ ਵਾਲਾ ਖਿਣ ਮਾਤਰ ਕਿਸੇ ਪਦਵੀ ਤੇ ਕਿਸੇ ਥਾਂ ਟਿਕਣਾ ਨੀ ਪਾਉਂਦਾ। ਸੰਤ ਦਾ ਨਿੰਦਕ ਮਹਾਂ ਹਥਿਆਰਾ। ਸੰਤਾਂ ਦੀ ਨਿੰਦਿਆ ਕਰਨ ਵਾਲਾ ਸਾਸੀ ਦੀ ਗੋ ਹੱਤਿਆ ਕਰਨ ਵਾਲਾ ਹਥਿਆਰਾ ਹੁੰਦਾ ਹੈ, ਅਤੇ ਲੜਕੀ ਮਾਰਨ ਵਾਲਾ ਹਥਿਆਰਾ ਹੁੰਦਾ ਹੈ, ਲੜਕੀ ਦੇ ਪੈਸੇ ਲੈਣ ਵਾਲਾ ਹਥਿਆਰਾ ਹੁੰਦਾ ਹੈ, ਬ੍ਰਾਹਮਣ ਨੂੰ ਮਾਰਨ ਵਾਲਾ ਹਥਿਆਰਾ ਹੁੰਦਾ ਹੈ, ਅਨਚਾਰੀ ਦਾ ਧਾਨ ਖਾਣ ਵਾਲਾ ਹਥਿਆਰਾ ਹੁੰਦਾ ਹੈ। ਸੰਤ ਨਿੰਦਿਆ ਕਰਨ ਵਾਲਾ ਮਹਾਂ ਉਦੋਂ ਵੀ ਹਥਿਆਰਾ ਪਾਪੀ ਹੈ। ਸੰਤ ਕਾ ਨਿੰਦਕ ਪਰਮੇਸ਼ਵਰ ਮਾਰਾ। ਜੋ ਸੰਤਾਂ ਭਗਤਾਂ ਦੀ ਨਿੰਦਿਆ ਕਰਨ ਵਾਲਾ ਪਰਮੇਸ਼ਵਰ ਦਾ ਮਾਰਿਆ ਹੋਇਆ ਸਮਝਣਾ ਕਰੋ। ਸੰਤ ਕਾ ਨਿੰਦਕ ਰਾਜ ਤੇ ਹੀਨ। ਜੋ ਸੰਤਾਂ ਦੀ ਨਿੰਦਿਆ ਕਰਨ ਵਾਲਾ ਉਹ ਰਾਜ ਤੋਂ ਹੀਣਾ ਹੋ ਜਾਂਦਾ। ਜੇ ਰਾਜ ਦਾ ਮਾਲਕ ਹੋਵੇ ਰਾਜ ਉਹਦਾ ਨਾਸ ਹੋ ਜਾਂਦਾ ਹੈ। ਸੰਤ ਕਾ ਨਿੰਦਕ ਦੁਖੀਆ ਆਰ ਦੀਨ। ਰਾਜ ਪ੍ਰਕਾਸ਼ ਤੋਂ ਵੀ ਹੀਣਾ ਹੋ ਜਾਂਦਾ, ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਮਿਲੀ ਜਾਂਦਾ ਨਿੰਦਾ ਕਰਨ ਵਾਲੇ ਦੇ। ਸੰਤ ਕਾ ਨਿੰਦਕ ਦੁਖੀਆ ਆਰ ਦੀਨ। ਸੰਤਾਂ ਦੀ ਨਿੰਦਿਆ ਕਰਨ ਵਾਲਾ ਦੁਖੀਆ ਹੁੰਦਾ, ਕਿਉਂਕਿ ਰੋਕ ਕਰਕੇ ਤੇ ਦੀਨ ਅਧੀਨ ਹੋਇਆ ਸਕਦਾ ਹਰੇਕ ਦੇ ਅੱਗੇ ਵੀ। ਸੰਤ ਕੇ ਨਿੰਦਕ ਕਹੋ ਸਰਵ ਰੋਗ। ਜੋ ਸੰਤਾਂ ਨਿੰਦਿਆ ਕਰਨ ਵਾਲਾ ਇੱਕ ਰੋਗ ਹੀ ਜਿਹੜੀਆਂ ਸਾਰੇ ਰੋਗ ਮਾਨਸਿਕ ਕਾਇਕ ਵਾਇਕ ਸਾਰੇ ਚਿੰਬੜ ਜਾਂਦੇ ਹਨ। ਸੰਤ ਕੇ ਨਿੰਦਕ ਕਹੋ ਸਦਾ ਬਿਜੋਗ। ਸੰਤਾਂ ਦੀ ਨਿੰਦਿਆ ਕਰਨ ਵਾਲੇ ਦਾ ਸਦਾ ਵਾਹਿਗੁਰੂ ਨਾਲੋਂ ਵਿਛੋੜਾ ਪਿਆ ਰਹਿੰਦਾ, ਸੁਬੰਧੀਆਂ ਨਾਲੋਂ ਲੋਕਾਂ ਚੰਗਿਆਂ ਨਾਲੋਂ ਵਿਛੋੜਾ ਪਿਆ ਰਹਿੰਦਾ ਹੈ। ਸੰਤ ਕੀ ਨਿੰਦਾ ਦੁਖ ਮੈਂ ਦੁਖ। ਸੰਤਾਂ ਦੀ ਨਿੰਦਿਆ ਇੱਕ ਤਾਂ ਦੋਸ਼ੀ ਆਦਮੀ ਨਾ ਜਿਵੇਂ ਸਬਦ ਸਪਰਸ਼ ਰੂਪ ਰਸਗੰਧ ਪੰਜ ਵਿਸ਼ੇ ਹੋਣ, ਇਹ ਦੋਸ਼ਾਂ ਤੋਂ ਵੱਡਾ ਭਾਰੀ ਦੋਸ਼ ਹੈ ਇਹ ਨਿੰਦਿਆ ਕਰਨੀ ਹੈ। ਨਾਨਕ ਸੰਤ ਭਾਵੇ ਤਾਂ ਉਸ ਕਾ ਪੀ ਹੋਵੇ ਮੋਖ। ਕਹਿੰਦੇ ਜੇ ਮਹਾਰਾਜ ਦੇ ਪਿਆਰੇ ਨੂੰ ਭਾਵੇ ਤਾਂ ਉਹਦਾ ਵੀ ਮੋਖ ਮੁਕਤੀ ਕਰ ਦਿੰਦੇ, ਮੁਕਤ ਹੋ ਜਾਂਦਾ ਉਹ ਪੁਰਖ। ਸੰਤ ਕਾ ਦੁਖੀ ਨਿਵਾਰ ਮਹਾਂਪੁਰਖ ਹੁੰਦੇ ਹਨ। ਸੰਤ ਕਾ ਹੋਰ ਕੋਈ ਉਹਦੀ ਦਵਾਈ ਨੀ, ਔਖਤ ਸਭੇ ਕੀਤੇ ਨੇ, ਨਿੰਦਕ ਕਾ ਦਾਰੂ ਨਾ ਹੈ। ਇੱਕੋ ਹੀ ਅਜੇ ਮਹਾਂਪੁਰਖ ਜੀ ਨਿੰਦਿਆ ਕਰਦਾ ਬਖਸ਼ੇ ਤਾਂ ਬਖਸ਼ਿਆ ਜਾ ਸਕਦਾ। ਸੰਤ ਕਾ ਦੁਖੀ ਸਦਾ ਅਪਵਿੱਤ। ਜਿਹੜਾ ਸੰਤਾਂ ਦੀ ਦੋਸ਼ ਕੱਢਣ ਵਾਲਾ ਉਹ ਸਦਾ ਅਪਵਿੱਤਰ ਹੈ, ਗਲੀਚ ਹੈ, ਭੈੜਾ ਹੈ। ਸੰਤ ਕਾ ਦੁਖੀ ਕਿਸੇ ਕਾ ਨਹੀਂ ਮਿੱਤ। ਜਿਹੜਾ ਮਹਾਂਪੁਰਖਾਂ ਦੋਸ਼ ਕਰਨ ਵਾਲਾ ਉਹਨੂੰ ਕਿਸੇ ਕੋਈ ਖੁਸ਼ੀ ਆਪਦਾ ਮਿੱਤਰ ਸਮਝੇ, ਉਹ ਕਿਸੇ ਦਾ ਵੀ ਮਿੱਤਰ ਦੋਸਤ ਨਹੀਂ ਹੈ। ਸੰਤ ਕੇ ਦੁਖੀ ਕਹੋ ਡਾਨ ਲੱਗੇ। ਜੋ ਸੰਤਾਂ ਦੀ ਦੋਸ਼ ਕਰਨ ਵਾਲਾ ਉਹਨੂੰ ਦੰਦ ਲੱਗਦਾ, ਲੋਕ ਦੰਦ, ਪਿਤਰ ਦੰਦ, ਦੇਵ ਦੰਦ, ਰਾਜ ਦੰਦ ਆਦਿਕ। ਸੰਤ ਕੇ ਦੁਖੀ ਕਹੋ ਸਭ ਤਿਆਗੇ। ਸੰਤਾਂ ਨੂੰ ਦੂਸ਼ਣ ਕਰਨ ਵਾਲੇ ਨੂੰ ਸਾਰੇ ਤਿਆਗ ਦਿੰਦੇ, ਸਭ ਅਸਿਆਟੀਆਂ ਵਾਲਾ ਕੋਈ ਮੂੰਹ ਨਹੀਂ ਲਾਉਂਦਾ ਇਸ ਪੁਰਖ ਨੂੰ। ਸੰਤ ਕਾ ਦੁਖੀ ਮਹਾ ਅਹੰਕਾਰੀ। ਸੰਤਾਂ ਦੀ ਦੋਸ਼ ਕਰਨ ਵਾਲਾ ਬੜਾ ਭਾਰੀ ਅਹੰਕਾਰੀ ਹੈ। ਸੰਤ ਕਾ ਦੁਖੀ ਸਦਾ ਅਧਿਕਾਰੀ। ਸੰਤਾਂ ਨੂੰ ਦੋਸ਼ ਕਰਨ ਵਾਲਾ ਸਦਾ ਕਾਮ ਕ੍ਰੋਧ ਆਦਿਕਾਂ ਦੇ ਵਿਕਾਰਾਂ ਦਾ ਮਾਰਿਆ ਹੋਇਆ ਵਿਕਾਰੀ ਹੈ। ਸੰਤ ਕਾ ਦੋਸ਼ੀ ਜਨਮ ਮਰੇ। ਸੰਤਾਂ ਨੂੰ ਦੋਸ਼ ਕਰਨ ਵਾਲਾ ਜਮਦਾ ਮਰਦਾ ਰਹਿੰਦਾ ਹੈ, ਮੁਕਤ ਨਹੀਂ ਹੋ ਸਕਦਾ। ਸੰਤ ਕੀ ਦੂਸ਼ਣਾ ਸੁਖ ਤੇ ਤਰੇ। ਸੰਤਾਂ ਨੂੰ ਦੂਸ਼ਣਾ ਕਰਨ ਵਾਲਾ ਸੁਖ ਤੋਂ ਤਰ ਜਾਂਦਾ, ਸੁਖ ਨਹੀਂ ਉਹਦੇ ਪਾਸ ਰਹਿੰਦਾ ਹੈ। ਸੰਤ ਕੇ ਦੋਸ਼ੀ ਕਹੋ ਨਾ ਹੀ ਥਾ। ਜੋ ਸੰਤਾਂ ਨੂੰ ਦੋਸ਼ ਕਰਨ ਵਾਲਾ ਉਹਨੂੰ ਕੋਈ ਟਿਕਾਣਾ ਨੀ ਲੋਕ ਲੋਕ ਵਿੱਚ। ਨਾਨਕ ਸੰਤ ਭਾਵੇ ਤਾਂ ਲੈ ਮਿਲਾ। ਕਹਿੰਦੇ ਜੇ ਸੰਤ ਪਿਆਰੇ ਨੂੰ ਭਾ ਜਾਵੇ ਤਾਂ ਉਹਨੂੰ ਵੀ ਪਰਮੇਸ਼ਰ ਨਾਲ ਮੇਲ ਹੀ ਲਵੇ। ਸੰਤ ਕਾ ਦੋਖੀ ਅੱਧ ਬੀਜ ਤੇ ਟੁੱਟੇ। ਅੱਧ ਵਿਚਾਰੇ ਉਂਗਲ ਗਿਆਨੀ ਨੀ ਭੋਗਦਾ, ਵਿੱਚੋਂ ਹੀ ਮਰ ਜਾਂਦਾ ਹੈ। ਅੱਧ ਵਿਚਾਰੇ ਜਸ ਵੀ ਉਹਦਾ ਟੁੱਟ ਜਾਂਦਾ ਹੈ। ਅੱਧ ਵਿਚਾਰੇ ਰਾਜ ਪ੍ਰਕਾਰ ਵੀ ਨਾਸ ਹੋ ਜਾਂਦਾ, ਸਾਰੇ ਗੁਣ ਵਡਿਆਈਆਂ ਵਿਚਕਾਰ ਹੀ ਰਹਿ ਜਾਂਦੀਆਂ, ਸਿਰੇ ਨੀ ਚੜਦਾ, ਪਰਮੇਸ਼ਰ ਵੱਲ ਵੀ ਵਿਰਤੀ ਕਰ ਜੁੜਨੀ ਸੀ ਇਸੇ ਦੀ। ਸੰਤ ਕਾ ਦੋਖੀ ਕਿਸੇ ਕਾਜ ਨਾ ਭੁੱਕੇ। ਸੰਤਾਂ ਦੀ ਦੋਸ਼ ਲੈਣ ਵਾਲਾ ਕਿਸੇ ਕੰਮ ਤੇ ਸਿਰੇ ਨੀ ਪਹੁੰਚ ਸਕਦਾ, ਕੋਈ ਪੂਰਾ ਕੰਮ ਨੀ ਕਰ, ਸਭ ਅਧੂਰੇ ਰਹਿ ਜਾਂਦੇ ਹਨ। ਸੰਤ ਕੇ ਦੋਖੀ ਕਾ ਉਦਿਆਨ ਭਰਮਾਈ ਹੈ। ਦਰਸ਼ਨ ਕਰਨ ਵਾਲੇ ਨੂੰ ਉਜਾੜ ਕੇ ਭਰਮਾਇਆ ਜਾਂਦਾ ਹੈ। ਉਜਾੜ ਦੇ ਵਿੱਚ ਸੰਸਾਰ ਰੂਪੀ ਉਜਾੜ ਨੂੰ ਭਰਮਾਇਆ ਜਾਂਦਾ ਹੈ। ਸੰਤ ਕਾ ਦੋਖੀ ਉਜੜ ਪਾਈ ਹੈ। ਸੰਤਾਂ ਨੂੰ ਦਰਸ਼ਨ ਕਰਨ ਵਾਲਾ ਸਾਧ ਸੰਗਤ ਜੀ ਉਜਾੜ ਵਿੱਚ ਪਾਇਆ ਜਾਂਦਾ ਹੈ। ਕਾਮ ਕ੍ਰੋਧ ਲੋਭ ਮੋਹ ਕਾਰ ਦੇ ਉਜਾੜੇ ਹੋਏ ਜਿਹੜੇ ਲੋਕ ਹੈ ਉਹਨਾਂ ਦੇ ਕੁਸੰਗੀਆਂ ਦੇ ਘਰ ਉਹ ਜਨਮ ਧਾਰਦਾ ਹੈ। ਇਸ ਪ੍ਰਕਾਰ ਸੰਤ ਕਾ ਦੁਖੀ ਉਦਿਆਨ ਸੰਸਾਰ ਉਜਾੜ ਵਿੱਚ ਹੀ ਭਰਮਦਾ ਫਿਰਦਾ ਹੈ, ਉਹਨੂੰ ਕੋਈ ਮੂੰਹ ਨਹੀਂ ਲਾਉਂਦਾ ਤੇ ਸੰਸਾਰ ਰੂਪੀ ਜੂਨਾ ਦੇ ਉਜਾੜ ਉਜੜ ਚ ਪਾਇਆ ਜਾਂਦਾ ਹੈ। ਸੰਤ ਕਾ ਦੁਖੀ ਅੰਤਰ ਤੇ ਥੋਥਾ। ਸਾਧ ਸੰਗਤ ਦੀ ਦੋਸ਼ ਨੂੰ ਆ ਅੰਦਰ ਥੋਥਾ ਖਾਲੀ ਹੈ, ਖਾਲੀ ਹੈ। ਜੋ ਸਾਧ ਬਿਨਾ ਮਿਰਤਕ ਕੀ ਲੋਥਾ। ਸਾਧ ਤੋਂ ਬਿਨਾ ਮੁਰਦੇ ਦੀ ਲੋਥ ਜਿਹੜੀ ਹੁੰਦੀ ਹੈ ਖਾਲੀ ਪਈ ਦੀ, ਸਾਹ ਨਹੀਂ ਚੱਲਦਾ ਹੁੰਦਾ। ਸੰਤ ਕੇ ਦੋਖੀ ਕੀ ਜੜ ਕਿਛ ਨਾ। ਸੰਤਾਂ ਨੂੰ ਦੋਸ਼ ਲਾਉਣ ਵਾਲਾ ਉਹਦੀ ਜੜ ਕੋਈ ਪੁੱਤ ਧੀ ਇਸਤਰੀ ਆਦਿ ਕੋਈ ਨਹੀਂ ਕਹਿੰਦਾ, ਸਭ ਖਤਮ ਹੋ ਜਾਂਦੇ ਹਨ।
ਸੰਤਾਂ ਦੀ ਦੋਸ਼ੀ ਤੈਨੂੰ ਆ ਗਈ ਜੜ ਸਰਦਾ ਨੀ ਕੋਈ ਹੁੰਦੀ ਹਿਰਦੇ ਦੇ ਵਿੱਚ ਸੁਭ ਗੁਣਾਂ ਦੀ ਜੜ ਨੀ ਕੋਈ ਹੁੰਦੀ ਅੰਦਰ ਆਪਣੇ ਬੀਜ ਆਪੇ ਹੀ ਖਾ ਉਹ ਬੀਜ ਕਰਮਾਂ ਨੂੰ ਕਰਦਾ ਹੈ ਆਪ ਹੀ ਉਹਦਾ ਫਲ ਖਾਂਦਾ ਭੋਗਦਾ ਹੈ ਸੰਤ ਕੇ ਦੋਖੀ ਕਹੋ ਅਵਰ ਨਾ ਰੱਖਣਹਾਰ ਸੰਤਾਂ ਦੀ ਦੂਸ਼ਣ ਕਰਨ ਵਾਲੀ ਕੋਈ ਸੰਸਾਰ ਚ ਰੱਖਣ ਵਾਲਾ ਨੀ ਹੈ ਹੋਰ ਕੋਈ ਨਾਨਕ ਸੰਤ ਭਾਵੈ ਤਾਂ ਲਏ ਉਵਾਰ ਕਹਿੰਦੇ ਜੇ ਸੰਤ ਨੂੰ ਭਾ ਜਾਵੇ ਚੱਲ ਬਚਾ ਲਈਏ ਤਾਂ ਬਚਾ ਲਵੇ ਸੰਤ ਕਾ ਦੋਖੀ ਇਹੋ ਬਿਲ ਲਾਏ ਜੋ ਪਿਆਰੇ ਜੀ ਦੋਸ਼ ਕਰਨ ਵਾਲਾ ਐ ਬਰਲਾਪ ਕਰਦਾ ਰਹਿੰਦਾ ਹੈ ਜੋ ਜਲ ਵੀ ਹੋਣ ਮਛਲੀ ਤੜਫੜਾ ਜਲ ਤੋਂ ਬਿਛਲੀ ਮੱਛੀ ਤੜਫਦੀ ਹੈ ਬਰਲਾਪ ਕਰਵਾ ਰਹਿੰਦਾ ਗੁਣਾਂ ਵਾਲਾ ਸੰਤ ਕਾ ਦੋਖੀ ਭੁੱਖਾ ਨਹੀਂ ਰਾਜੈ ਸੰਤਾਂ ਦਾ ਦੋਖੀ ਜਿਹੜਾ ਹੈ ਉਹ ਤੇ ਕਾਇਮ ਸਾਹਿਬ ਸੰਗਤ ਜੀ ਐਸਾ ਦੋਖ ਲਵੇ ਭੁੱਖਾ ਹੀ ਨਹੀਂ ਰਾਜਦਾ ਇਸ ਪ੍ਰਕਾਰ ਦਾ ਦੋਸ਼ ਇਹਨੂੰ ਲੱਗ ਜਾਂਦਾ ਹੈ ਬਹੁਤ ਭੁੱਖ ਦਾ ਮਾਰਿਆ ਰਹਿੰਦਾ ਹੈ ਸਵਾ ਮਨ ਵੀ ਖਵਾ ਦੋ ਫੇਰ ਵੀ ਤ੍ਰਿਪਤੀ ਨੀ ਕਿੰਨਾ ਖਵਾ ਦੋ ਭਸਮ ਰੋਗ ਹੁੰਦਾ ਹੈ ਉਹਨੂੰ ਭੁੱਖਾ ਕਦੇ ਤ੍ਰਿਪਤੀ ਨੀ ਹੁੰਦਾ ਹੈ ਪਦਾਰਥਾਂ ਕਰਕੇ ਤਾਂ ਕੀ ਵਜਣਾ ਸੀ ਅੰਨ ਨਾਲ ਹੀ ਤ੍ਰਿਪਤ ਹੁੰਦਾ ਹੈ ਜੋ ਪਾਵਕ ਇੰਧਣ ਨਹੀਂ ਧਰਾਪਾ ਸਿੰਘ ਜੀ ਲੱਕੜਾਂ ਦੇ ਨਾਲ ਅੱਗ ਨੀ ਰੱਜਦੀ ਐਂ ਭੁੱਖ ਉਹਦੀ ਮਿਟਦੀ ਨੀ ਐਸਾ ਭਸਮ ਰੋਗ ਹੋ ਜਾਂਦਾ ਜੋ ਖਾਵੇ ਸਭ ਭਸਮ ਹੋ ਹੀ ਜਾਂਦਾ ਹੈ ਸੰਤ ਕਾ ਦੋਖੀ ਛੁੱਟੈ ਅਕੇਲਾ ਦੋਸ਼ ਕਰਨ ਵਾਲਾ ਇਕੱਲਾ ਹੀ ਛੁੱਟਣ ਕੀਤਾ ਜਾਂਦਾ ਸੰਸਾਰ ਵਿੱਚ ਜੋ ਬੁਆੜ ਤਿਲ ਖੇਤ ਮਾਹ ਦੁਹੇਲਾ ਇਸ ਪ੍ਰਕਾਰ ਬੁਆੜ ਜਿਹੜੇ ਬੂਟੇ ਹੁੰਦੇ ਨੇ ਤਿਲਾਂ ਦੇ ਜਿਹਨੇ ਗੋਡੀਆਂ ਦੀ ਸਵਾਹ ਪਈ ਹੋਵੇ ਉਹ ਬੁਆੜ ਤਿਲ ਹੁੰਦੇ ਹੈ ਉਹ ਜਿਮੀਦਾਰ ਜਿਹੜੇ ਤਿਲਾਂ ਵਾਲੇ ਹੈ ਉਹਨਾਂ ਤੋਂ ਕੱਟ ਕੇ ਲੈ ਜਾਂਦੇ ਹੈ ਬੁਆੜ ਤਿਲ ਨੂੰ ਖੇਤ ਵਿੱਚ ਹੀ ਦੁਖੀ ਛੱਡ ਜਾਂਦੇ ਹੈ ਪਸ਼ੂਆਂ ਦੇ ਖੁਰਾਂ ਨਾਲ ਕੱਟਿਆ ਟੁੱਟ ਜਾਂਦਾ ਹੈ ਸੰਤ ਕਾ ਦੋਖੀ ਧਰਮ ਤੇ ਰਹਿਤ ਸੰਤਾਂ ਦੀ ਦੋਸ਼ ਕਰਨ ਵਾਲਾ ਧਰਮ ਤੇ ਵੀ ਰਹਿਤ ਹੈ ਕੋਈ ਧਰਮ ਨੀ ਉਹ ਜਿਹਾ ਜਾਣਨਾ ਕਰੋ ਸੰਤ ਕਾ ਦੋਖੀ ਸਦ ਮਿਥਿਆ ਕਹਿਤ ਜਿਹੜਾ ਮਹਾਂਪੁਰਖਾਂ ਦੋਸ਼ ਕਰਨ ਵਾਲਾ ਸਦਾ ਝੂਠ ਬੋਲਣ ਵਾਲਾ ਹੈ ਅਣਹੋਈਆਂ ਗੱਲਾਂ ਕਹਿੰਦਾ ਹੈ ਕਿਰਤ ਨਿੰਦਕ ਕਾ ਧੁਰ ਹੀ ਪਿਆ ਜਿਹੋ ਜਿਹਾ ਕੰਮ ਕਿਰਤ ਕੀਤਾ ਨਿੰਦਕ ਨੇ ਧੁਰ ਹੀ ਉਹਦੇ ਮੱਥੇ ਤੇ ਲੇਹ ਪੈ ਗਿਆ ਹੈ ਨਾਨਕ ਜੋ ਤਿਸ ਭਾਵ ਹੈ ਸੋਈ ਥਿਆ ਪਰਮੇਸ਼ਰ ਨੂੰ ਪਾਉਂਦਾ ਸੀ ਉਹਦੇ ਕਰਮਾਂ ਦਾ ਸਾਰਾ ਉਸੇ ਤਰ੍ਹਾਂ ਕੀਤਾ ਹੋਇਆ ਹੈ ਸੰਤ ਕਾ ਦੋਖੀ ਵਿਗੜ ਰੂਪ ਹੋਏ ਜਾ ਸੰਤਾਂ ਦੀ ਦੋਸ਼ ਕਰਨ ਵਾਲੇ ਦਾ ਰੂਪ ਪਰਮੇਸ਼ਰ ਦੇ ਸਰੂਪ ਪਛਾਣਨ ਵਾਲੋਂ ਵਿਗੜ ਜਾਂਦਾ ਹੈ ਜੀਵਨ ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਨਹੀਂ ਹੁੰਦੀ ਵਿਗੜ ਰੂਪ ਨਾ ਕੋਈ ਦਾ ਕੋਈ ਰੂਪ ਹੋ ਜਾਂਦਾ ਖੂਨ ਸਾਰਾ ਵਿਗੜ ਜਾਣਾ ਸੰਤ ਕੇ ਦੋਖੀ ਕੋ ਦਰਗ ਹੈ ਮਿਲੈ ਸਜਾ ਸੰਤਾਂ ਨੂੰ ਦੂਸ਼ਣ ਲਾਉਣ ਵਾਲਾ ਨੂੰ ਦਰਗਾਹ ਵਿੱਚ ਵੀ ਸਜ਼ਾ ਮਿਲਦੀ ਹੈ ਸੰਤ ਕਾ ਦੋਖੀ ਸਦਾ ਸਹਿਕਾਈ ਹੈ ਸੰਤਾਂ ਨੂੰ ਹੱਥਾਂ ਨੂੰ ਦੋਸ਼ ਕਰਨ ਵਾਲਾ ਸਦਾ ਸਹਿਜਦਾ ਰਹਿੰਦਾ ਹੈ ਸਹਿਜਦਾ ਕੌਣ ਹੁੰਦਾ ਹੈ ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈ ਹੈ ਸੰਤਾਂ ਨੂੰ ਦੋਸ਼ਣ ਵਾਲਾ ਨਾ ਮਰਦਿਆਂ ਦੀ ਗਿਣਤੀ ਚ ਹੈ ਤਾਂ ਨਾ ਜਿਉਂਦਿਆਂ ਦੀ ਚ ਹੈ ਉਹ ਸਹਿਜਦਾ ਰਹਿੰਦਾ ਹੈ ਸਾਹ ਚੱਲਦੇ ਆ ਕੋਈ ਸੁਰਤ ਹੋਸ਼ ਕੋਈ ਨੀ ਹੁੰਦੀ ਸੰਤ ਕੇ ਦੋਖੀ ਕੀ ਪੁੱਜੈ ਨਾ ਆਸਾ ਸੰਤਾਂ ਨੂੰ ਦੋਸ਼ ਕਰਨ ਵਾਲੀ ਆਸ ਉੱਕਾ ਹੀ ਨੀ ਪੂਰੀ ਹੁੰਦੀ ਕੋਈ ਸੰਤ ਕਾ ਦੋਖੀ ਉੱਠ ਚੱਲੈ ਨਿਰਾਸਾ ਸੰਤਾਂ ਦਾ ਦੋਖੀ ਦੁਨੀਆਂ ਤੋਂ ਨਿਰਾਸਾ ਹੋ ਕੇ ਉੱਠ ਕੇ ਤੁਰ ਜਾਂਦਾ ਹੈ ਸੰਤ ਕਾ ਦੋਖ ਨਾ ਤ੍ਰਿਸ਼ਟੈ ਕੋ ਸੰਤਾਂ ਨੂੰ ਦੋਸ਼ ਕਰਨ ਵਾਲਾ ਕੋਈ ਤ੍ਰਿਸ਼ਟਾ ਇਸ ਤੋਂ ਨਹੀਂ ਰਹਿ ਸਕੇਗਾ ਜੈਸਾ ਭਾਵ ਹੈ ਤੈਸਾ ਕੋਈ ਹੋਵੇ ਕੋਈ ਵੱਡਾ ਸਰਦਾਰ ਹੋਵੇ ਅਮੀਰ ਹੋਵੇ ਸਾਧ ਹੋਵੇ ਸ਼ਕਤੀ ਵਾਲਾ ਸ਼ਾਹ ਹੋਵੇ ਕਿਹਾ ਜਿਹਾ ਕੋਈ ਵੱਡਾ ਬਣ ਜਾਵੇ ਉਹੋ ਜਿਹਾ ਫਲ ਉਹਨੂੰ ਜ਼ਰੂਰ ਮਿਲੇਗਾ ਉਹ ਸੁਖ ਨੀ ਪ੍ਰਾਪਤ ਇਸੇ ਤੋਂ ਨਹੀਂ ਹੋ ਸਕੇਗਾ ਭਾਵੇਂ ਜਿਹਾ ਜਿਹਾ ਬਣਨਾ ਤੇ ਕਿਹਾ ਜਿਹਾ ਹੋ ਜਾਵੇ ਮੰਦ ਕਰਮ ਉਹਦਾ ਨਿੰਦਿਆ ਦਾ ਇਹ ਉਹਦੇ ਮੱਥੇ ਤੇ ਲੇਖ ਪੈ ਗਿਆ ਹੈ ਇਹਨੂੰ ਭੋਗੇ ਬਿਨਾਂ ਉਹ ਨਿਵਰਤ ਨੀ ਹੋਣਾ ਕੋਈ ਮੇਟ ਨਹੀਂ ਸਕਦਾ ਹੈ ਨਾਨਕ ਜਾਣੈ ਸੱਚਾ ਸੁਰੂਪ ਸੱਚਾ ਪਰਮੇਸ਼ੁਰ ਹੀ ਜਾਣਦਾ ਹੈ ਐਸੀ ਨਿੰਦਕ ਦੀ ਹਾਲਤ ਹੁੰਦੀ ਹੈ ਸਭ ਕੱਟ ਤਿਸ ਕੇ ਉਹ ਕਰਨਾ ਪਾਤਸ਼ਾਹ ਦੇ ਸਾਰੇ ਘਰ ਸਰੀਰ ਚਾਰ ਖਾਮੀਆਂ ਦੇ ਬਣਾਏ ਹੈ ਉਹ ਵੀ ਸਾਰਿਆਂ ਨੂੰ ਕਰਨ ਵਾਲਾ ਪਰਮੇਸ਼ਰ ਹੈ ਸਦਾ ਸਦਾ ਤਿਸ ਕੋ ਨਮਸਕਾਰ ਬੰਦੇ ਜਿਹੜੇ ਨਿੰਦਕ ਇਹੋ ਜਿਹੇ ਬਣਾਏ ਹਨ ਕੀ ਕਹੀਏ ਉਹ ਅੰਤਰਯਾਮੀ ਦੇ ਕਰਤੱਵ ਦੀ ਦਖਲ ਨਹੀਂ ਪੈ ਜਾ ਸਕਦਾ ਉਹਦੇ ਕੌਂਤਕਾਂ ਨੂੰ ਵੇਖ ਕੇ ਸਦਾ ਸਦਾ ਉਸ ਨੂੰ ਸਾਡੀ ਨਮਸਕਾਰ ਬੰਦਨਾ ਹੀ ਹੈ ਰੱਬ ਕੀ ਉਸਤ ਕਰੋ ਦਿਨ ਰਾਤ ਇਹ ਭਰਾਵੋ ਮਿਲ ਕਰਕੇ ਵਾਹਿਗੁਰੂ ਜੀ ਸਿਫਤ ਰਾਤ ਨੇ ਕਰਦੇ ਰਿਹਾ ਕਰੋ ਜਿਹੜੇ ਤੇ ਆਵੋ ਸਾਸ ਗਿਰਾਸ ਆਉਂਦੇ ਜਾਂਦੇ ਸਵਾਸ ਨਾਲ ਗ੍ਰਾਹੀ ਖਾਂਦੇ ਹੋਏ ਅੰਦਰ ਨੂੰ ਸਾਹ ਗ੍ਰਾਸਿਆ ਹੋਇਆ ਬਾਹਰ ਨੂੰ ਸਾਹ ਕੱਢਦੇ ਹੋਏ ਉਸ ਪਰਮੇਸ਼ਰ ਨੂੰ ਧਿਆਇਆ ਕਰੋ ਸਭ ਕੁਛ ਵਰਤੈ ਤਿਸ ਕਾ ਕੀਆ ਵਰਤਾਰਾ ਵਰਤਿਆ ਉਸੇ ਦਾ ਰਚਿਆ ਹੋਇਆ ਵਰਤ ਰਿਹਾ ਹੈ ਜੈਸਾ ਕਰੇ ਤੈਸਾ ਕੋ ਕੀਆ ਮਾਰੇ ਨਿੰਦਕਾਂ ਨੂੰ ਨਿੰਦਕ ਹੀ ਬਣਾ ਕੇ ਕਹਿੰਦੇ ਹਾਂ ਭਾਈ ਜਿਹਾ ਜਿਹਾ ਕੋਈ ਕਰਤੱਵ ਕਰਦਾ ਉਹ ਉਹਦਾ ਨਾਮ ਪੈ ਜਾਂਦਾ ਉਹਨੂੰ ਫਲ ਉਸਾ ਹੀ ਹੁੰਦਾ ਹੈ ਆਪਣਾ ਖੇਲ ਆਪ ਕਰਨਾ ਆਪਦਾ ਖੇਲ ਕੀਤਾ ਸਾਰੇ ਦਾ ਬਾਜੀ ਜੈਸੇ ਬਾਜੀ ਪਾਈ
ਨਾਨਾ ਰੂਪ ਹਿਰਦਲਾਈ ਆਪ ਹੀ ਕਰਨ ਵਾਲਾ ਹੈ। ਦੂਸਰ ਕੌਣ ਕਹੇ ਜੀ ਕਰਤੱਵ ਦਾ ਨਿਰਣਾ ਵੀ ਕੋਈ ਚੀਜ਼ ਵਿਚਾਰ ਕੇ ਕਹਿ ਸਕਦਾ ਹੈ। ਆਪਣੀ ਕੁਮਰੀ ਗੱਲ ਨੂੰ ਤੂੰ ਹੀ ਜਾਣੀ ਜਿਸ ਨੂੰ ਕਿਰਪਾ ਕਰੇ ਤਿਸ ਆਪਣੇ ਨਾਮ ਦੇ। ਸਾਰਿਆਂ ਤੋਂ ਵੱਡੀ ਦਾਤ ਹੈ ਜਿਨ੍ਹਾਂ ਤੇ ਕਿਰਪਾ ਦਿੱਤੀ ਕਰ ਦੇਵੇ ਉਹਨਾਂ ਨੂੰ ਸਤਿਗੁਰਾਂ ਦੁਆਰਾ ਅਮਰਤ ਨਾਮ ਦੇ ਦਿੰਦਾ ਹੈ ਆਪਣਾ ਵੱਡ ਭਾਗੀ ਨਾਨਕ ਜਨ ਤੇ ਵੱਡਿਆਂ ਭਾਗਾਂ ਵਾਲੇ ਹਨ। ਛੇ ਪੁਰਖ ਤਿੰਨਾਂ ਲੋਕਾਂ ਵਿੱਚ ਬਹੁਤ ਉੱਚੇ ਭਾਗਾਂ ਵਾਲੇ ਜਿਨ੍ਹਾਂ ਨੂੰ ਅੰਦਰੋਂ ਵਡਿਆਈ ਦੀ ਇੱਛਾ ਭਗਦੀ ਹੈ ਨਿਸ਼ਕਾਮੀ ਹੋ ਗਏ ਹਨ। ਸਲੋਕ ਕਜੋ ਸਿਆਨਪ ਸੁਰਜਨ ਹੋ ਆਪਣੀ ਸੁਰਜਨ ਸ੍ਰੇਸ਼ਟ ਜਨ ਪਿਆਰੇ ਕਹਾਉਣ ਵਾਲੇ ਹੋ ਜਿਹੜੀ ਆਪਣੀ ਬੁੱਧੀ ਦੀ ਸਿਆਣਪ ਚਕਲਾਈ ਨੂੰ ਛੱਡ ਦਿਓ। ਹਰ ਹਰ ਰਾਏ ਚਕਲਾਈ ਹੈ ਭਜਨ ਨਹੀਂ ਕਰਨ ਦਿੰਦੀ, ਚਕਲਾਈਆਂ ਦੀ ਅੰਦਰ ਦਲੀਲਾਂ ਜੀ ਫਸਿਆ ਰਹਿੰਦਾ ਹੈ। ਇਸ ਕਰਕੇ ਸਿਮਰਨ ਕਰੋ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਰਾਜਾ ਪਾਤਸ਼ਾਹ ਹੈ। ਏਕ ਆਸ ਹਰ ਮਨ ਰੱਖੋ ਨਾਲ ਪੁਰਖ ਵਾਹਿਗੁਰੂ ਹਰੀ ਦੀ ਮਨ ਚ ਆਸਾ ਰੱਖਿਆ ਕਰੋ। ਨਾਨਕ ਦੁੱਖ ਭਰਮ ਭਉ ਜਾਏ ਜੰਮਣ ਮਰਨ ਦਾ ਦੁੱਖ ਵੀ ਭਰਮ ਵੀ ਭੈ ਡਰ ਵੀ ਸਭ ਚਲਿਆ ਜਾਏਗਾ। ਅਸਪਦੀ ਮਾਨੁਖ ਕੀ ਟੇਕ ਬਿਰਤੀ ਸਭ ਜਾਣ ਪਾਤਸ਼ਾਹ ਕਹਿੰਦੇ ਜਿਹੜੀ ਮਨੁੱਖ ਦੀ ਓਟ ਰੱਖਣੀ ਮੇਰੀ ਇਹ ਪਾਲਣਾ ਕਰੇਗਾ ਮੇਰਾ ਇਹ ਰੱਖਿਆ ਕਰੇਗਾ ਸਾਰੀ ਵਿਅਰਥ ਜਾਣਗੇ ਚੁਸਤੀ ਹੈ ਸਮਝੋ। ਦੇਵਨ ਕਹੋ ਏਕ ਭਗਵਾਨ ਵਾਲਾ ਸੱਚੇ ਪਾਤਸ਼ਾਹ ਇੱਕ ਭਗਵਾਨ ਸਾਡ ਭਗਵਾਨ ਸਤਨ ਪਰਮੇਸ਼ਵਰ ਹੀ ਹੈ ਹੋਰ ਨੀ ਕੋਈ ਹੈ। ਇਸ ਕਾ ਦੀਏ ਰਹਿ ਅਗਾਹ ਬਾਦ ਦਿੱਤਾ ਹੈ ਜੀਵ ਤ੍ਰਿਪਤ ਹੋ ਰਹੇ ਮੋਹਰ ਨਾ ਤ੍ਰਿਸ਼ਨਾ ਲਾਗੈ ਆਏ ਅੱਜ ਬਸ ਗਏ ਸੰਤੋਖ ਦਾ ਮੁੜ ਕੇ ਕੋਈ ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ ਹੀ ਨਾ ਆ ਕੇ ਲੱਗੇ ਜੀਵਨ ਵਿੱਚ। ਮਾਰੇ ਰੱਖੇ ਇੱਕੋ ਆਸ ਮਾਰਾ ਵੀ ਜਦੋਂ ਪਰਲੋਕ ਪੂਰੀ ਹੋ ਜਾਵੇ ਰੱਖਣ ਵਾਲੇ ਵੀ ਜਿੰਨਾ ਚਿਰ ਪਰਲੋਕ ਬਣੀ ਹੋਵੇ ਉਹ ਇੱਕ ਆਪ ਹੀ ਹੈ ਪਰਮੇਸ਼ਵਰ। ਮਾਨੁਖ ਕਹਿ ਕਿਸ ਨਾਹੀ ਹਾਰ ਨਹੀਂ ਕੋਈ ਸੱਚੇ ਪਾਤਸ਼ਾਹ ਰੱਖਿਆ ਹੋਇਆ ਸਰਵ ਕਲਾ ਸਮਰੱਥ ਆਪ ਹੀ ਹੈ। ਕਿਸ ਕਾ ਹੁਕਮ ਬੂਝ ਸੁਖ ਹੋਏ ਦੀ ਰਿਆਜ ਵੀ ਚੱਲ ਕਿਸੇ ਨੂੰ ਦੋਸ਼ ਨਾ ਦੇ ਫੇਰ ਤੈਨੂੰ ਬੜੇ ਸੁਖ ਦੀ ਪ੍ਰਾਪਤੀ ਹੋਵੇਗੀ। ਦੁਆਰਾ ਬੂਝ ਪੁੱਛ ਕੇ ਉਹਦੇ ਹੁਕਮ ਨੂੰ ਸਮਝ ਬੁੱਝ ਲੈ ਫਿਰ ਸੁਖ ਦੀ ਪ੍ਰਾਪਤੀ ਹੋਵੇਗੀ। ਜਿਸ ਕਾ ਨਾਮ ਰੱਖ ਕੰਠ ਪਰੋ ਇੱਕੋ ਨਾਮ ਹੁਕਮ ਹੈ ਨਾਨਕ ਸਰਗੁਰ ਜੀ ਆ ਬੁਝਾਏਗੀ ਨਾਮ ਆਪਦੇ ਕੰਠ ਜਿਵੇਂ ਗਹਿਣਾ ਪਾ ਕੇ ਰੱਖੀ ਲੈ ਐ ਕੰਠ ਵਿੱਚ ਪਰੋ ਕੇ ਰੱਖਦੇ ਜਾਂਦੇ ਸਵਾਸ ਨਾਲ ਸਿਮਰ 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 ਪ੍ਰਭ ਤੂੰ ਜੋਗ ਜਿਸ ਵਾਹਿਗੁਰੂ ਦਾ ਸਿਮਰਨ ਹੈ ਉਸ ਪਰਮੇਸ਼ਵਰ ਦਾ ਮਨ ਬਾਣੀ ਸੀਲ ਕਰਕੇ ਸਿਮਰਨਾ ਕਰ ਨਾਨਕ ਵਿਘਨ ਨਾ ਲਾਗੈ ਕੋਈ ਕਹਿੰਦੇ ਪਿਆਰੇ ਤੇਰੇ ਕਿਸੇ ਕਿਤਾਬ ਵਿੱਚ ਕੋਈ ਵਿਘਨ ਨਹੀਂ ਲੱਗੇਗਾ। ਫੇਰ ਉਸ ਤਤ ਮਨ ਮਹਿ ਕਰ ਨਿਰੰਕਾਰ ਵਡਿਆਈ ਚ ਕਹਿ ਮੇਰੀ ਲੋਕ ਵਡਿਆਈ ਕਰਨ ਜਾਂ ਕਿਸੇ ਵੀ ਐਵੇਂ ਟੋਕਰੀ ਚੱਕਦਾ ਰਹਿੰਦੇ ਉਸ ਤਤ ਕਰਨੀ ਤੇ ਨਿਰੰਕਾਰ ਵੀ ਉਹ ਮਨ ਵਿੱਚ ਹੈ ਪਰਮੇਸ਼ਵਰ ਉਸ ਦੀ ਉਸ ਤਤ ਕਰ ਮਨ ਮੇਰੇ ਸਤ ਵਿਵਹਾਰੇ ਮੇਰੇ ਸੱਚਾ ਵਿਹਾਰ ਹੈ ਵਪਾਰ ਆਪ ਜਪਣਾ ਤੇ ਜਪਾਉਣਾ ਇਹਦੇ ਤਾਂ ਕਰਨਾ ਕਰ ਝੂਠ ਦੇ ਵਪਾਰ ਛੱਡਵੇ। ਨਿਰਮਲ ਰਸਨਾ ਅੰਮ੍ਰਿਤ ਪੀਓ ਅੰਮ੍ਰਿਤ ਨਾਮ ਨੂੰ ਰਸਨਾ ਕਰਕੇ ਪੀਣਾ ਕਰ ਤੇਰਾ ਚਿੱਤ ਵੀ ਨਿਰਮਲ ਹੋ ਜਾਏਗਾ। ਇਹ ਝੂਠ ਬੋਲਣੀ ਇਹ ਰਸਨਾ ਨੂੰ ਮੈਲ ਲੱਗੀ ਹੈ ਰਸ ਕਲ ਖਾਣ ਦੀ ਇਹਦੇ ਵੱਲੋਂ ਇਹ ਨਿਰਮਲ ਹੋ ਜਾਏਗੀ। ਅੰਮ੍ਰਿਤ ਨਾਮ ਮਾਰਾ ਪੀ ਕੇ ਨਿਰਮਲ ਸਿੱਧ ਹੋ ਜਾ ਸਾਰੀਆਂ ਮੈਲਾਂ ਤੋਂ ਰਹਿਤ ਹੋ ਜਾ। ਸਦਾ ਸੁਹੇਲਾ ਕਰ ਲੇਹ ਜੀਓ ਸਦਾ ਵਾਸਤੇ ਆਪਣੇ ਜੀਵਨ ਨੂੰ ਵੀ ਸੁਹੇਲਾ ਸੁਖਾਲਾ ਕਰ ਲੈ। ਨੈਨੋ ਪੇਖ ਠਾਕੁਰ ਕਾ ਰੰਗ ਦੂਜਿਆਂ ਨੂੰ ਸਫਲੀ ਕਰਨ ਵਾਸਤੇ ਅੱਖਾਂ ਨਾਲ ਠਾਕੁਰ ਵਾਹਿਗੁਰੂ ਦਾ ਰੰਗ ਪਹੁੰਚ ਕੇ ਵੇਖ ਬਲਿਹਾਰੀ ਕੁਦਰਤ ਵਸਿਆ ਤੇ ਰਾਮ ਕਿਰਨ ਜਾਈ ਲਿਖਿਆ ਕੁਦਰਤ ਅੰਦਰ ਪਰਮੇਸ਼ਵਰ ਵਸਿਆ ਉਸੇ ਕੁਦਰਤੀ ਨੂੰ ਵੇਖ। ਸਾਧ ਸੰਗ ਬਿਨਸੈ ਸਭ ਸੰਗ ਮਹਾਤਮਾ ਦੀ ਸੰਗਤ ਕਰਿਆ ਕਰਦੇ ਤੈਨੂੰ ਸੰਗ ਦੋਸ਼ ਪਏ ਹੈ ਕਦੇ ਕਾਮੀਆਂ ਦੀ ਕਦੇ ਕ੍ਰੋਧੀਆਂ ਦੀ ਕਦੇ ਸ਼ਰਾਬੀਆਂ ਦੀ ਕਦੇ ਚੋਰਾਂ ਦੀ ਕਦੇ ਡਾਕੂਆਂ ਦੀ ਕਦੇ ਤਮਾਖੂ ਨੋਸ਼ੀਆਂ ਦੀ ਸੰਗਤ ਕਰਦਾ ਹੈ ਕਦੇ ਚਾਹ ਵਾਲਿਆਂ ਦੇ ਮਗਰ ਭੱਜਿਆ ਫਿਰਦਾ ਹੈ ਇਹ ਸਾਰਾ ਨਾਸ ਹੋ ਜਾਏਗਾ ਸੰਗ ਦੋਸ਼ ਤੇਰਾ। ਚਰਨ ਚਲੋ ਮਾਰਗ ਗੋਬਿੰਦ ਕਰਕੇ ਰਸਤੇ ਗੋਬਿੰਦ ਦੇ ਚਲਣਾ ਕਰ ਥੋੜੇ ਦੇਰ ਦੇ ਇਹਦੇ ਆਪ ਦੱਸ ਦਿਓ ਕੋਲੇ ਹੋ ਕੇ ਕਿਹਦੀ ਨਾਲ ਚਰਨ ਚਲੋ ਮਾਰਗ ਗੋਬਿੰਦ ਚਰਨ ਚਲੋ ਮਾਰਗ ਗੋਬਿੰਦ ਪੈਰਾਂ ਕਰਕੇ ਗੋਬਿੰਦ ਦਾ ਰਸਤਾ ਕੌਣ ਹੈ ਸਤਸੰਗਤ ਮਹਾਰਾਜ ਦੀ ਸਤਸੰਗਤ ਦੇ ਚੱਲ ਕੇ ਮਿਲਣਾ ਕਰੋ ਗੋਬਿੰਦ ਦੇ ਰਸਤੇ ਚੱਲੋ ਪਾਪ ਜਪੀ ਪੈਰਾਂ ਨਾਲ ਅੰਤਮੁਖ ਬੁੱਤੀ ਕਰਕੇ ਗੋਬਿੰਦ ਦੇ ਰਸਤੇ ਚੱਲੋ ਮਿਟਹਿ ਪਾਪ ਜਪੀਏ ਹਰ ਬਿੰਦ ਨੂੰ ਬਿੰਦ ਕਾਲ ਚ ਜਪ ਲਵੇ ਤੇ ਫੇਰ ਵੀ ਤੇਰੇ ਪਾਪ ਨਾਸ ਹੋ ਜਾਣਗੇ। ਪਲ ਦਾ ਚੌਵੀਵਾਂ ਹਿੱਸਾ ਇੱਕ ਬਿੰਦ ਹੁੰਦਾ ਤੇ ਇੰਨਾ ਚਿਰ ਵੀ ਜਪ ਲਵੇਗਾ ਤੇ ਤੇਰੇ ਪਾਪ ਸੱਠਾਂ ਪਲਾਂ ਦੀ ਘੜੀ ਹੁੰਦੀ ਹੈ ਚੌਵੀਆਂ ਹਿੱਸਾ ਘੜੀ ਦਾ ਇੱਕ ਬਿੰਦ ਹੈ ਜੇ ਇਹਨਾਂ ਚਿਰ ਵੀ ਜਪ ਲਏਗਾ ਪਾਪ ਮਿਟ ਜਾਣਗੇ। ਖਿਣ
सेवा करया कर हरी दे कम है जो वाहिगुरु दे प्यारे नाल मिलके परमेश्वर दा सिमरन करना टहल करनी हरी का कम है हरी की प्राप्ति का कम हथा कर हरी अकाल पुरख की कथा सरवण कर सरदा के भरोसे करके प्रीत रूपी हथा कर्म कर हरी की प्राप्ति दे हर गर्ग है नानक उजल मथा हरी विकास गुरु साहब जी कहते मस्तक जरा है उजला होगा उजला मुख लेके जाएगा तेरा हिरदा उजल होगा भागा वाले जन पुरखन संसार के अंदर सदा सदा हर के गुण गाए सदा वास्ते अकाल पुरख हरि दे गुणां गाउंदे हन राम नाम जो करहे विचार अमृत नाम का विचार निरना करदे रहंदे हन धनवंत गनी संसार धन वाले पुरख है गनी गिनी दे संसार गनी फारसी धनी का नाम है सारे संसार जमी दे मुख बोल है हर मुखी जेड़ा हरी सारे च मुखी है ओनु मन करके तन करके मुख करके जेड़े बोलते है ओनु हरी नू मुखी बनाता है सारे शिरोमणि बन गए है जेड़े मन तन दे अंदर जो मुख सारे दे प्रधान हरी है उस नू बोलते है ओ हरी का स्वरूप हो के मुखी सारे दे प्रधान बन गए हन सदा सदा जन हो ते सुखी हे भाई सदा सदा सुखी हो गए जानना करो एक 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 पहचान कोई भूत काल चाहे कोई वर्तमान काल चाहे कोई भविष्य काल च होवेगा मन करके बाणी करके शरीर करके इको वैतूप जीव है कोई ईश्वर है कोई शुद्ध है यू पहचान गए के गुरां दे उपदेश करके निरंजन शुभ स्वरूप जान लिया है गुर प्रसाद अपन आप सुझ है गुरु की कृपा करके अपने आप की सूझ पै जाती है स्वरूप की आत्मा की केवल परमेश्वर के कीर्तन का विख्यान करे कथन करे जो जस नु उचारे जा केवल कीर्तन करे तो केवल मुक्ति होंगी है निर्वाण प्रकरण कथन किया है ओ निर्वाण पदवी नु बंधना तो रहत पदवी नु प्राप्त हो जांदा है एक ऊपर जिस जन की आसा जिस पुरख दी परमेश्वर दे ऊपर आस रखी हुई है जिसकी कटी है जम की फासा पुरखा दी जमा दी हाई कटी जांदी है पार ब्रह्म की जिस मन भूख जिन्हां नु पार ब्रह्म परमेश्वर दे मिलन दी मन दी भूख आसा लगी हुई है नानक तिस है ना लाग है तू उन्हां नु मेरे जान सतगुरु जी कहंदे ने कोई जमण मंगा दुख नी फेर लगदा है जिसका हर प्रभ मन चित आवे अकाल पुरख हरि जो सारे दा प्रभु स्वामी है मन दी मन दे चित आउंदा है मन विच ननन आउंदा जी विच चित विच सिमरन आउंदा जिन्हां दे मन च ओ चित सु मन दे चित आउंदा जिन्हां दे ओ संत सुहेला नहीं दुलावे ओ ना संत है ओह सुहेला सुखी है ओह कदे पदार्थां डोलन च नहीं आउंदा ओ संत सुखी रहंदा है कदे ओनू पदार्थ बुला नहीं सकदे जिस प्रभ अपना कृपा करे मेरे वाहिगुरु अपना प्यारा कृपा दृष्टि कर दिंदा है ओ सेवक कहो किस ते डरे ओ सेवक नु किस दा डर है ते की तो डरेगा नहीं ओनू कोई डरा सकदा जैसा सा तैसा दृष्ट आया स्वरूप है ना सत्य आनंद रूप वैसे ही ओ देखण च आ गया है अपने कार्य में आप समाया अपने कार्य च जिवें आप समाया होया ओ आपदा कार्य है संसार एदे च अभिष्टान स्वरूप हो के
ਆਪ ਸਮਾਇਆ ਹੋਇਆ ਕਾਰਜ ਨਾਲ ਸੰਸਾਰਾਂ ਦੇ ਅਧਿਆਸ ਕਲਪਿਆ ਹੋਇਆ ਜਿਵੇਂ ਰਸੋਈ ਚ ਸੱਤ ਕਲਪਿਆ ਹੁੰਦਾ ਐ ਅਧਿਸ਼ਟਾਨ ਬ੍ਰਹਮ ਹੈ ਰਸੀ ਦੀ ਨਿਆਈ ਜਦ ਸੱਤ ਦੀ ਨਿਆਈ ਕਲਪਿਆ ਹੋਇਆ ਆਪਦੇ ਕਾਰਜ ਇਹ ਜਿਵੇਂ ਮਿੱਟੀ ਦੇ ਭਾਂਡੇ ਨੂੰ ਮਿੱਟੀ ਮਿਲੀ ਹੁੰਦੀ ਹੈ ਜਿਵੇਂ ਸੋਨੇ ਦੇ ਗਹਿਣੇ ਸੋਨਾ ਮਿਲਿਆ ਹੁੰਦਾ ਜਿਵੇਂ ਜਲ ਦੀਆਂ ਤਰੰਗ ਜਿਹੜੀਆਂ ਲਹਿਰਾਂ ਹੈ ਕਾਰਜ ਉਹਦੇ ਜਲ ਮਿਲਿਆ ਹੁੰਦਾ ਜਿਵੇਂ ਸੂਤ ਦੇ ਬਸਵਾਂ ਨੂੰ ਸੂਤ ਮਿਲਿਆ ਹੁੰਦਾ ਤੰਦਾਂ ਵਿੱਚ ਐ ਆਪਦੇ ਕਾਰਜ ਜਗਤ ਵਿੱਚ ਆਪ ਪ੍ਰਵੇਸ਼ ਸਮਾਇਆ ਹੋਇਆ ਹੈ ਸੋਧਤ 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 ਸੋਧਿਆ ਹੈ ਵੇਦਾਂ ਨੂੰ ਸੋਧਿਆ ਹੈ ਸ਼ਾਸਤਰਾਂ ਨੂੰ ਸੋਧਿਆ ਸਿਮਰਤੀਆਂ ਨੂੰ ਸੀਧਿਆ ਸਮਝਿਆ ਸਾਧ ਸੰਗਤ ਦੁਆਰਾ ਸੋਧਿਆ ਹੈ ਤਨ ਨੂੰ ਸੋਧਿਆ ਹੈ ਮਨ ਨੂੰ ਅਤੇ ਸੀਧਿਆ ਹੈ ਬੁੱਧੀ ਦੇ ਅੰਦਰ ਸਮਝਿਆ ਉਸ ਪਰਮੇਸ਼ਵਰ ਦੇ ਤਾਈ ਸੋਧਤ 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 ਸੀਧਿਆ ਸੋਧਣੇ ਯੋਗ ਜੋ ਮਹਾਤਮਾ ਹੈ ਆਪਣੇ ਮਨ ਨੂੰ ਜਿਹਨਾਂ ਨੂੰ ਸੋਧਿਆ ਮਨ ਨੂੰ ਉਹਨਾਂ ਨਾਲ ਮਿਲ ਕਰਕੇ ਸੁਧ ਕੀਤਾ ਹੈ ਆਪਦੇ ਅੰਤਾ ਕਰਨ ਨੂੰ ਫਿਰ ਸੋਧਣੇ ਯੋਗ ਜੋ ਸਿਧਾਂਤ ਹੈ ਆਤਮ ਸਰੂਪ ਦਾ ਉਸ ਨੂੰ ਪਾ ਕੇ ਸੀਧਿਆ ਮੁਕਤ ਹੋ ਗਏ ਹਾਂ ਗੁਰ ਪ੍ਰਸਾਦ ਤਤ ਸਭ ਬੂਝਿਆ ਦੀ ਕਿਰਪਾ ਕਰਕੇ ਤਤ ਵਾਸਤਵ ਸਰੂਪ ਜੋ ਹੈ ਉਹ ਸਾਰੇ ਜੀ ਬੁੱਝ ਲਿਆ ਸਮਝ ਲਿਆ ਹੈ ਜਬ ਦੇਖੋ ਤਬ ਸਭ ਕਿਛ ਮੂਲ ਅਸੀਂ ਤਾਂ ਜਦੋਂ ਵੇਖਦੇ ਸਭ ਕੋਈ ਮੂਲ ਕਾਰਨ ਰੂਪ ਬ੍ਰਹਮ ਆਪ ਹੀ ਹੈ ਨਾਨਕ ਸੋ ਸੂਖਮ ਸੋਈ ਅਸੂਲ ਸੂਖਮ ਰੂਪ ਨਿਰਗੁਣ ਸਰੂਪ ਵੀ ਉਹ ਹੀ ਆਪ ਹੈ ਸੋਈ ਅਸੂਲ ਸਰਗੁਣ ਰੂਪ ਬਰਾਟ ਰੂਪ ਵੀ ਆਪ ਹੀ ਹੈ ਸੂਖਮ ਰੂਪ ਜੀਵ ਰੂਪ ਵੀ ਆਪ ਹੈ ਅਸੂਲ ਰੂਪ ਬ੍ਰਹਿਮੰਡ ਪਸਾਰਾ ਰੂਪ ਵੀ ਆਪ ਹੈ ਸੂਖਮ ਹਿਰਨਗੜ ਵੀ ਆਪ ਹੈ ਅਸੂਲ ਬਰਾਟ ਰੂਪ ਵੀ ਆਪ ਹੈ ਨਾ ਕੋਈ ਜਨਮ ਧਾਰਦੀ ਹੈ ਚੀਜ਼ ਉਸ ਵਾਹਿਗੁਰੂ ਦੀ ਨਾ ਕੋਈ ਮਰਨ ਵਾਲੀ ਚੀਜ਼ ਹੈ ਆਪਣ ਚਲਤ ਆਪ ਹੀ ਕਰੇ ਨਾ ਉਹਦਾ ਆਪਦਾ ਚਿਲਕਰ ਹੈ ਖੇਲ ਖੇਲਿਆ ਹੋਇਆ ਹੈ ਇਹ ਚਿਲਕਰ ਆਪ ਹੀ ਕਰ ਰਿਹਾ ਹੈ।